प्रोग्राम का सहोता शो लैके एक बार फिर तुहाडी सेवा च हाजिर हाँ जी। प्रोग्राम की शुरुआत करांगे कैनेडा तो, जिथे कि कैनेडा के प्रधानमंत्री जस्टिन ट्रूडो की हारमन प्यारता ग्रहण लगा हुआ जिहड़ा जी वड्डा हो रहा। जिन्ना चिर ट्रूडो पैसे वंड रहे सी करोना काल के विच 2-2 हज़ार घर बैठे आ रहा सी, व्यापारियों अड पेरोल के पैसे मिल रहे सी, बिजनेस चलाने वास्ते 60-60 हज़ार की ग्रांट मिल रही सी, ट्रूडो जिंदाबाद के नारे लग रहे सी, ट्रूडो वर्गा प्रधानमंत्री जिहड़ा कोई नहीं सी। हुण की होया कि इकोनमी डिग पई आ, घरां दीआं कीमतां डिग रही, होर कई समस्यावां खड़ियां हो गई, तो सारिया समस्यावां लई जिम्मेवार ट्रूडो नूं गरदानिया जा रहा। सो यह हुंदा अक्सर यह मनुखी सुभा यह आ वी जिन्ना चिर तक घर का मुखी जिहड़ा है जी घर नूं वधिया चलाई जाए उन्ना चिर उहदी बल्ले बल्ले हुंदी आ, ते जदों घर का मुखी किसे तरीके किसे कारण घर नूं संभालण दे विच फेल हो जाए तो नाले फिर सारा कसूर घर के मुखी के उत्ते सैट दिता जाता। कैनेडा दे विच वी यही हो रहा कि सर्वेखण जिहड़ा कराया गया उहदे मुताबक ट्रूडो की हरमन प्यारता जिहड़ी है जी वो थल्ले आई आ, ते कंजरवेटिव पार्टी दे अगे लिबरल पार्टी जिहड़ी आ उहदी हरमन प्यारता 12 पॉइंट घट गई आ। सो ये एक अपने आप दे विच काफ़ी वड्डी गल आ। हुण तक 2-3 पॉइंट का फर्क हुंदा सी, कई वारी कंजरवेटिव उपर चले जांदे सी, कई वारी लिबरल उपर चले जांदे सी, पर हुण इस सर्वे के मुताबक 12% कंजरवेटिव पार्टी की हरमन प्यारता लीड कर रही है जी। सो इस दे नाल ही प्रधानमंत्री जस्टिन ट्रूडो दे उत्ते दबाव पै रहा भी उन्हां नूं प्रधानमंत्री का अहुदा छड्ड के परे हो जाना चाहिए, हालांकि संभव नहीं हैगा। जस्टिन ट्रूडो हुणी पहले अनाउंस कर चुके आ भी उन्हां दा परे होण दा कोई इरादा नहीं, समां कि उन्हां दा अगलियां चोणां भी जिहड़ियां लड़नियां। सो कहिंदे भी मैं अगलियां चोणां वास्ते भी लिबरल पार्टी दे प्रतिनिधित्व करूँगा, नुमाइंदगी करूँगा, पर कितें ना कितें लिबरल पार्टी दे अंदर ते बाहर ये चर्चा जिहड़ी आ शुरू हो चुकी आ कि जिस तरीके दे नाल कैनेडा दे हालात ने, ग्लोबल पद्धर दे उत्ते कैनेडा दी रैंकिंग हैगी आ, इत्थे घरां दी मार्केट दा, इकोनमी दा, इमीग्रेशन दा बुरा हाल आ, लगता कि समा आ गया भी ट्रूडो हुण पसंद नहीं किए जाएंगे, जां तां लिबरल पार्टी कोई होर चेहरा अगे लैके आए तो जां फिर इलैक्शन दे विच हारन वास्ते तैयार रहे। सो इहो जिहियां कई गल्लां बातां कहियां जा रहियां आ, पर असलीयत यह आ भी हले 2 साल ट्रूडो नूं कोई नहीं हिला सकता। जिस तरीके दे नाल इहनां दा कॉन्फिडेंस एग्रीमेंट जगमीत सिंह उन्होंने नाल होया उहदे विच इही आ जिहड़ा कि 2022 दे विच होया सी भी आपां धुर तक सरकार जिहड़ी आ चलाउणी आ। सो उहदे वास्ते 20 अक्तूबर 2025 तक दा दिन तय हैगा आ, चोणां उदणे होणियां 2025 दी 20 अक्तूबर नूं, उदू पहलां नहीं। हाँ जे ट्रूडो उहनां दे आपणे मन विच कितें आ जावे जां पार्टी विच आ जावे भी वाकई लोड़ पै गई आ पासे होण दी जां अर्ली इलैक्शन कराउण दी, तां इह इक चॉइस हो सकदी आ, पर हले बजिद ने जी जिहड़ा ट्रूडो दा आला दुआला आ उह वी हले नहीं कह रहा इस गल नूं, वह भी यही कहिंदे वी ट्रूडो सही तरीके नाल लीड कर रहा, जदों लोड़ पैणी आ कहिंदे ट्रूडो बड़ा करिश्मेटिक लीडर आ, उहने फसिया होया गड्ढा कढ के लै जाणा, पर लोक जिहड़े आ जी अके बैठे आ, लोकां दी बस हो रही आ, व्याज दरां ने लोकां दा कचूंबर कढ़िया पिया, महंगाई जिहड़ी आ उहने हथ खड़े कराए पए आ, ते सारे कासे वास्ते हुण ट्रूडो नूं जिम्मेवार समझिया जा रहा। सो जिहड़े लोक उदों कहिंदे सी करोना काल वेले वी इह पैसे वंडी जा रहे आ ते मुड़ के तुहाडे तों कढाउणे आ, उह गल्लां सच प्रतीत हो रहियां, ते हुण फिर जदों कहिंदे लैणे बड़े सौखे हुंदे आ, वापस देने जिहड़े आ बड़े औखे लगदे हुंदे आ, ते लोकां नूं तकलीफ हो रही आ, ते उस तकलीफ दा भांडा प्रधानमंत्री सर भन्निया जा रहा जी। जंगली अग्गां पूरे कैनेडा दे विच लगियां हो रहियां, हुण भी 370 दे करीब अग्गां एक्टिव दसियां जा रहियां, कितें हड़ आए हुए आ। अजिहे हालात दे विच मनुख दी टेक जिहड़ी हुंदी आ इंश्योरेंस ते हुंदी आ, वी जे मेरे घर नूं अग लग गई, मेरे घर दे विच हड़ दा पाणी आ गया, इंश्योरेंस कवर कर लूगी, उहदे वास्ते बड़ा महंगा प्रीमियम जिहड़ा असीं हर महीने जां हर साल अदा करदे आ। पर की होवे जेकर इंश्योरेंस कंपनी इह कहिण लग पैण वी नहीं वी साडे हुण हत्थ खड़े आ, असीं इंश्योरेंस नहीं कर सकते। सो अजिहे हालात कैनेडा विच बण गए आ। कोरोना विच पहलां वी प्रॉब्लम आई सी जदों अग लगी सी कुछ साल पहलां, काफ़ी हिस्सा सड़ के सुआह हो गया सी, उदों वी इह गल चली सी वी कई कंपनियां इंश्योरेंस तों जवाब दे गईआं, पर हुण फिर एक वारी प्रॉब्लम आ रही आ कोरोना समेत उहनां सारिआं इलाकिआं च जिथे जंगली अग्गां लगियां, सो इंश्योरेंस कराउण दी समस्या आ रही आ। इहदे ओंटारियो दे विच नोवा स्कोशिया जिथे हड़ ज़्यादा आए आ, हड़ां दे पाणी ने काफ़ी नुकसान किया, वो कहिंदे वी इह घर जिहड़े आ इह व्यापार हड़ां दी माड़ विच आ, फ्लड एरिए विच आ, इत्थे असीं इंश्योरेंस नहीं करनी। सो इंश्योरेंस तो बंदा बिना रह सकदा कैनेडा दे विच बड़ा औखा आ, क्योंकि इत्थे फिर होर तां तुहाडे कोल कुछ है ही नहीं, जेकर घर बार चल गया, व्यापार चल गया, उहदा मुड़ के दुबारा बनाउणा संभव ना होया तां बड़ा औखा हो जांदा।
ਦੂਜੀ ਗੱਲ ਜਿਹੜੀ ਵੱਡੀ ਇਹ ਹੈ ਕਿ ਜੇਕਰ ਇੰਸ਼ੋਰੈਂਸ ਨਹੀਂ ਹੁੰਦੀ ਤਾਂ ਬਹੁਤ ਸਾਰੀਆਂ ਜਿਹੜੀਆਂ ਬੈਂਕਾਂ ਨੇ ਉਹ ਮੌਰਗੇਜ ਨਹੀਂ ਦਿੰਦੀਆਂ, ਉਹਨਾਂ ਦੀ ਪਹਿਲੀ ਰਿਕੁਆਇਰਮੈਂਟ ਇਹ ਆ ਵੀ ਜੇਕਰ ਤੁਹਾਡੀ ਇੰਸ਼ੋਰੈਂਸ ਹੋਊਗੀ ਤਾਂ ਤੁਹਾਨੂੰ ਮੌਰਗੇਜ ਮਿਲਣੀ ਆ। ਸੋ ਇਹ ਜਿਹੜਾ ਮਾਮਲਾ ਟਰੂਡੋ ਦੇ ਦਰਬਾਰ ਪਹੁੰਚਿਆ, ਟਰੂਡੋ ਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ। ਸੋ ਕਲੋਨਾ ਦੇ ਵਿੱਚ ਜਿਹੜੀ ਕਲੋਨਾ 'ਚ ਅੱਗ ਲੱਗੀ ਉਹਦੇ ਬਾਰੇ ਗੱਲ ਕਰਦਿਆਂ ਟਰੂਡੋ ਨੇ ਕਿਹਾ ਵੀ ਹਾਂ ਸਾਡੇ ਸਾਹਮਣੇ ਇਹ ਚੁਣੌਤੀ ਆਈ ਆ ਵੀ ਕਈ ਥਾਂ ਦੇ ਉੱਤੇ ਇੰਸ਼ੋਰੈਂਸ ਕੰਪਨੀਆਂ ਸਿਰ ਫੇਰ ਰਹੀਆਂ ਵੀ ਅਸੀਂ ਇੰਸ਼ੋਰੈਂਸ ਨਹੀਂ ਕਰਨੀ। ਫਿਰ ਅਗਲਾ ਸਵਾਲ ਉਹਨਾਂ ਨੂੰ ਇਹ ਪੁੱਛਿਆ ਗਿਆ ਵੀ ਜੇਕਰ ਪ੍ਰਾਈਵੇਟ ਕੰਪਨੀਆਂ ਇੰਸ਼ੋਰੈਂਸ ਨਹੀਂ ਕਰ ਰਹੀਆਂ ਤਾਂ ਕੋਈ ਸਰਕਾਰ ਇਹੋ ਜਿਹਾ ਪ੍ਰਬੰਧ ਕਰੂਗੀ? ਲੋਕਾਂ ਨੇ ਤਾਂ ਪ੍ਰੀਮੀਅਮ ਹੀ ਦੇਣਾ ਵੀ ਸਰਕਾਰ ਆਪਣੇ ਤੌਰ ਦੇ ਉੱਤੇ ਇੰਸ਼ੋਰੈਂਸ ਕਰਨ ਲੱਗ ਪਵੇ। ਤਾਂ ਉਹ ਕਹਿੰਦੇ ਵੀ ਅਸੀਂ ਇਸ ਬਾਰੇ ਕੁਛ ਸੋਚ ਸਕਦੇ ਹਾਂ। ਸੋ ਕਮਾਲ ਦੀ ਗੱਲ ਹੈ ਕਿ ਜਦੋਂ ਤਾਂ ਇੰਸ਼ੋਰੈਂਸ ਕੰਪਨੀਆਂ ਨੂੰ ਪੈਸੇ ਬਣਦੇ ਸੀਗੇ, ਪਤਾ ਸੀਗਾ ਵੀ ਇੱਥੇ ਕਿਤੇ ਕਿਤਾਈ ਅੱਗ ਲੱਗਦੀ ਆ, ਕਿਸੇ ਵਿਰਲੇ ਘਰ ਨੂੰ ਲੱਗਦੀ ਆ, ਉਹਨਾਂ ਚਿਰ ਚੱਲੀ ਗਿਆ ਕੰਮ। ਜਦੋਂ ਹੁਣ ਮਾੜੀ ਜਿਹੀ ਭਾਰੀ ਪੈਣ ਲੱਗੀ ਆ, ਕੁਦਰਤੀ ਆਫਤਾਂ ਆਉਣ ਲੱਗੀਆਂ, ਤਾਂ ਇੰਸ਼ੋਰੈਂਸ ਵਾਲੇ ਕਹਿੰਦੇ ਵੀ ਅਸੀਂ ਪੈਸੇ ਬਣਾਉਣ ਲਈ ਬੈਠੇ ਹਾਂ, ਪੈਸੇ ਗਵਾਉਣ ਲਈ ਨਹੀਂ ਬੈਠੇ, ਦਾਨ ਕਰਨ ਲਈ ਨਹੀਂ ਬੈਠੇ। ਉਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ ਆ। ਸੋ ਇੱਕ ਵੱਡੀ ਸਮੱਸਿਆ ਇਸ ਵੇਲੇ ਸਾਹਮਣੇ ਆ ਰਹੀ ਆ। ਦੂਜੇ ਪਾਸੇ ਕੀ ਹੋਇਆ ਵੀ ਕਲੋਨੇ ਦੇ ਵਿੱਚ ਜਿਹੜਾ ਸ਼ਹਿਰ ਆ ਕਲੋਨਾ, ਉੱਥੇ ਅੱਗ ਲੱਗੀ ਹੋਈ ਸੀ ਤਕਰੀਬਨ ਇੱਕ ਹਫ਼ਤੇ ਤੋਂ, ਬੈਨ ਲੱਗਾ ਹੋਇਆ ਸੀਗਾ। ਸੋ ਉਹ ਜਿਹੜਾ ਜੀ ਉਹ ਬੈਨ ਖੋਲ੍ਹ ਦਿੱਤਾ ਗਿਆ ਆ ਅਤੇ ਲੋਕ ਉੱਥੇ ਜਾ ਆ ਸਕਦੇ ਆ। ਕਲੋਨਾ ਇੱਕ ਬਹੁਤ ਵੱਡੀ ਟੂਰਿਸਟ ਡੈਸਟੀਨੇਸ਼ਨ ਆ, ਇਕੱਲੇ ਕੈਨੇਡਾ ਅਮਰੀਕਾ ਤੋਂ ਨਹੀਂ, ਲੋਕ ਦੁਨੀਆ ਤੋਂ ਆਉਂਦੇ ਆ ਵੀ ਵੈਨਕੂਵਰ ਜਾਵਾਂਗੇ, ਬਿਊਟੀਫੁੱਲ ਬ੍ਰਿਟਿਸ਼ ਕੋਲੰਬੀਆ ਦੇਖਾਂਗੇ, ਵਿਸਲਰ ਦੀਆਂ ਸੈਰਾਂ ਕਰਾਂਗੇ ਅਤੇ ਨਾਲ ਨਾਲ ਫਿਰ ਓਕਨਾਗਨ ਦੇ ਵਿੱਚ ਵੀ ਜਾ ਕੇ ਆਵਾਂਗੇ ਜਿੱਥੇ ਪਾਣੀ ਵੀ ਆ, ਝੀਲ ਵੀ ਆ ਅਤੇ ਨਾਲ ਦੀ ਨਾਲ ਵਾਈਨਯਾਰਡਸ ਅਤੇ ਸੇਬਾਂ ਦੇ ਚੈਰੀ ਦੇ ਬਾਗ ਵੀ ਆ। ਸੋ ਹੁਣ ਉਹ ਹਫ਼ਤਾ ਜਿਹੜਾ ਲੋਕਾਂ ਦਾ ਖਰਾਬ ਹੋਇਆ, ਬਹੁਤ ਸਾਰੇ ਲੋਕਾਂ ਨੇ ਪਲੈਨ ਬਣਾਏ ਹੋਏ ਸੀ। ਕਲੋਨੇ ਦੀ ਵਰਨਨ ਦੀ ਪਿੰਟੈਕਟਨ ਦੀ ਇਕੋਨਮੀ ਵੀ ਟੂਰਿਜ਼ਮ 'ਤੇ ਚੱਲਦੀ ਆ। ਸੋ ਇਸ ਕਰਕੇ ਜਲਦੀ ਜਿਹੜਾ ਜੀ ਖੋਲ੍ਹ ਦਿੱਤਾ ਗਿਆ ਆ। ਸਾਡੇ ਜਿਹੜੇ ਮਿਨਿਸਟਰ ਨੇ ਸੂਬੇ ਦੇ ਸੰਬੰਧੀ, ਉਹ ਕਹਿੰਦੇ ਵੀ ਜਾਓ, ਜੇਕਰ ਸ਼ਹਿਰ ਦੇ ਵਿੱਚ ਮੇਅਰ ਵੱਲੋਂ, ਪੁਲਿਸ ਵੱਲੋਂ ਜਾਂ ਫਸਟ ਨੇਸ਼ਨਸ ਵੱਲੋਂ ਜਿਹੜੇ ਅਸਲੀ ਮੂਲ ਨਿਵਾਸੀ ਆ ਉਹਨਾਂ ਵੱਲੋਂ ਕੋਈ ਤੁਹਾਨੂੰ ਵਾਰਨਿੰਗ ਦਿੱਤੀ ਜਾਂਦੀ ਹੈ, ਉਹਦੇ ਹਿਸਾਬ ਨਾਲ ਤੁਸੀਂ ਕਰ ਲਿਓ, ਪਰ ਹੁਣ ਤੁਸੀਂ ਵੀ ਹੋਟਲ ਵਗੈਰਾ ਬੁੱਕ ਕਰਾ ਸਕਦੇ ਹਾਂ, ਘੁੰਮ ਫਿਰ ਸਕਦੇ ਹਾਂ, ਉੱਥੇ ਜਾ ਸਕਦੇ ਹਾਂ। ਸੋ ਇਸ ਦੇ ਨਾਲ ਜਿਹੜੀ ਕਲੋਨੇ ਦੇ ਨਾਲ ਆਪਾਂ ਰਲਦੀ ਮਿਲਦੀ ਗੱਲ ਕਰਕੇ ਹਟੇ ਹਾਂ ਵੀ ਉੱਥੇ ਇੰਸ਼ੋਰੈਂਸ ਦਾ ਇਸ਼ੂ ਬੜਾ ਵੱਡਾ ਆ ਰਿਹਾ ਆ। ਸੋ ਜਿਹਨਾਂ ਲੋਕਾਂ ਦੇ ਘਰ ਬਾਰ ਜਿਹੜੇ ਆ ਲੂਹੇ ਗਏ ਆ, ਉਹ ਉੱਥੋਂ ਇੱਕ ਸਮੱਸਿਆ ਸਮਝ ਆ ਰਹੀ ਆ ਕਿ ਬਹੁਤ ਸਾਰੇ ਲੋਕ ਜਿਹੜੇ ਸੀਨੀਅਰ ਸੀਗੇ, ਉਹਨਾਂ ਨੂੰ ਮਹਿਸੂਸ ਹੀ ਨਹੀਂ ਸੀ ਕਦੀ ਹੋਇਆ, ਉਹ ਨੇਚਰ ਦੇ ਵਿੱਚ ਰਹਿ ਰਹੇ ਸੀਗੇ, ਉਹਨਾਂ ਨੂੰ ਸੀਗਾ ਵੀ ਕਦੀ ਇੱਥੇ ਤਾਂ ਅੱਗ ਲੱਗਣੀ ਨਹੀਂ ਹੈਗੀ, ਹੈ ਨਾ, ਅਤੇ ਸਾਡੇ ਕੋਲ ਸਾਡੇ ਜੋਗਾ ਹੈਗਾ ਆ ਵੀ ਇੰਸ਼ੋਰੈਂਸ ਦੇ ਪੈਸੇ ਕੱਲੇ ਪੇ ਕਰਨੇ ਆ। ਇਹ ਕੁਦਰਤੀ ਆ ਵੀ ਪੈਨਸ਼ਨ ਹੀ ਉੱਨੀ ਕੁ ਆਉਂਦੀ ਆ ਕਿ ਬੰਦਾ ਰੋਟੀ ਪਾਣੀ ਚਲਾਊਗਾ ਕਿ ਜਾਂ ਆਪਣੇ ਜਿਹੜੇ ਇਹੋ ਜਿਹੇ ਖਰਚੇ ਆ ਉਹ ਪੂਰੇ ਕਰੂਗਾ। ਸੋ ਬਹੁਤ ਸਾਰੇ ਲੋਕ ਇਸ ਕਰਕੇ ਸਮੱਸਿਆ ਵਿੱਚ ਆ, ਅੱਗ ਲੱਗਣ ਦੇ ਕਾਰਨ ਕਲੋਨੇ ਅਤੇ ਵੈਸਟ ਕਲੋਨੇ ਅਤੇ ਹੋਰ ਕਈ ਥਾਂ ਦੇ ਉੱਤੇ ਘਰਾਂ ਦੀ ਇੰਸ਼ੋਰੈਂਸ ਹੀ ਨਹੀਂ ਸੀ ਲੋਕਾਂ ਨੇ ਕਰਾਈ ਹੋਈ, ਉਹ ਹੁਣ ਇੰਸ਼ੋਰੈਂਸ ਕਲੇਮ ਕਿਸੇ ਪਾਸੇ ਹੋ ਨਹੀਂ ਸਕਦੇ, ਨਵੀਂ ਇੰਸ਼ੋਰੈਂਸ ਕਰਾਉਣ ਲਈ ਜਵਾਬ ਮਿਲ ਰਹੇ ਆ। ਜੇਕਰ ਅੱਜ ਵੀ ਬੰਦਾ ਕੋਈ ਚਾਹੁੰਦਾ ਆ ਤਾਂ ਪਹਿਲਾਂ ਪੁੱਛਿਆ ਜਾਂਦਾ ਵੀ ਤੁਹਾਡਾ ਘਰ ਕਿੱਥੇ ਆ, ਕਲੋਨੇ ਦੇ ਵਿੱਚ ਧਰਾਤਲ 'ਤੇ ਘਰ ਆ ਜਿੱਥੇ ਰੱਟਲੈਂਡ ਏਰੀਆ ਆ, ਜਾਂ ਸ਼ਹਿਰ ਦੇ ਆਲੇ ਦੁਆਲੇ ਜੰਗਲ ਨਹੀਂ ਹੈਗਾ, ਜਾਂ ਫਿਰ ਤੁਸੀਂ ਉੱਪਰ ਪਹਾੜੀਆਂ 'ਚ ਬੈਠੇ ਆ, ਬਲੂ ਮਾਊਂਟਨ, ਬਲੈਕ ਮਾਊਂਟਨ, ਨੌਕਸ ਮਾਊਂਟਨ 'ਤੇ ਬੈਠੇ ਆ ਜਿੱਥੇ ਕਿ ਅੱਗ ਲੱਗ ਸਕਦੀ ਆ ਗਲੈਨਮੋਰ ਏਰੀਏ ਦੇ ਵਿੱਚ। ਸੋ ਉਸ ਹਿਸਾਬ ਦੇ ਨਾਲ ਇੰਸ਼ੋਰੈਂਸ ਰੀਨਿਊ ਕਰਾਉਣ ਦੀ ਅਤੇ ਇੰਸ਼ੋਰੈਂਸ ਨਵੀਂ ਲੈਣ ਦੀ ਸਮੱਸਿਆ ਆ ਰਹੀ ਆ। ਸਰਕਾਰ ਇਹਦਾ ਹੱਲ ਕੀ ਕੱਢਦੀ ਹੈ, ਗੱਲ ਦੇਖਣ ਵਾਲੀ ਹੋਣੀ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲ ਕਰੀਏ ਰੂਸ ਦੀ, ਤਾਂ ਰੂਸ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਵੈਗਨਰ ਗਰੁੱਪ ਇੱਕ ਨਿੱਜੀ ਜਿਹੜੀ ਭਾੜੇ ਦੀ ਫੌਜ ਰੂਸ ਵੱਲੋਂ ਤਿਆਰ ਕੀਤੀ ਗਈ ਸੀ ਵੀ ਜਿਹੜੇ ਕੰਮ ਰੂਸ ਦੀ ਫੌਜ ਨਹੀਂ ਕਰ ਸਕਦੀ, ਕਿਉਂਕਿ ਜੰਗੀ ਅਪਰਾਧ ਜਿਹੜੇ ਉਹਨਾਂ ਦੇ ਦੋਸ਼ ਲੱਗ ਜਾਂਦੇ ਆ ਰਾਸ਼ਟਰਪਤੀ ਦੇ ਉੱਤੇ, ਜਿਹੜੀਆਂ ਅੰਤਰਰਾਸ਼ਟਰੀ ਅਦਾਲਤਾਂ ਉਹਨਾਂ ਦੇ ਅਧੀਨ ਫਿਰ ਕਈ ਵਾਰੀ ਕਾਰਵਾਈ ਹੋ ਜਾਂਦੀ ਆ, ਬੀਤੇ ਦੇ ਵਿੱਚ ਕਈ ਰਾਸ਼ਟਰਪਤੀਆਂ ਨੂੰ ਫਾਂਸੀ ਲੱਗੀ ਆ, ਸਜ਼ਾ ਹੋਈ ਆ, ਅਤੇ ਇੱਕ ਆਪਣੀ ਪ੍ਰਾਈਵੇਟ ਫੌਜ ਬਣਾ ਲਓ, ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਦਿਓ ਵੀ ਜੋ ਤੁਸੀਂ ਮਰਜ਼ੀ ਕਰ ਲਓ, ਉਹ ਕਹਿਣ ਨੂੰ ਜਿਹੜੀ ਆ ਪ੍ਰਾਈਵੇਟ ਹੋਣੀ ਆ, ਪਰ ਉਹਨਾਂ ਨੂੰ ਪੈਸਾ ਧੇਲਾ ਹਥਿਆਰ ਜਿਹੜਾ ਸਰਕਾਰ ਨੇ ਦੇਣਾ ਆ, ਅਤੇ ਜਿੱਥੇ ਸਰਕਾਰੀ ਫੌਜ ਲੜ ਰਹੀ ਆ ਉੱਥੇ ਨਾਲ ਉਹ ਪ੍ਰਾਈਵੇਟ ਜਿਹੜੇ ਜੰਗਜੂ ਆ ਉਹਨਾਂ ਨੂੰ ਭੇਜ ਦਿੱਤਾ ਜਾਂਦਾ, ਫਿਰ ਉਹਨਾਂ ਦੇ ਉੱਤੇ ਨਾ ਕੋਈ ਮਨੁੱਖੀ ਅਧਿਕਾਰਾਂ ਦੀ ਗੱਲ ਲਾਗੂ ਹੁੰਦੀ ਆ, ਨਾ ਕੋਈ ਹੋਰ ਕਾਨੂੰਨ ਅਸੂਲ ਉਹਨਾਂ ਦੇ ਉੱਤੇ ਲਾਗੂ ਹੁੰਦਾ। ਸੋ ਰਸ਼ੀਅਨ ਨਿੱਜੀ ਭਾੜੇ ਦੀ ਫੌਜ ਜਿਹੜੀ ਸੀਗੀ ਵੈਗਨਰ ਗਰੁੱਪ, ਉਹਦਾ ਚੀਫ ਮਿਸਟਰ ਪ੍ਰੋਗਜਨ 10 ਜਾਣਿਆਂ ਦੇ ਸਮੇਤ ਜਹਾਜ਼ ਡਿੱਗ ਕੇ ਮਰ ਗਿਆ, ਉਹਦੇ ਨਾਲ ਕੁਝ ਉਹਦੇ ਬਹੁਤ ਕਰੀਬੀ ਸਹਿਯੋਗੀ ਵੀ ਸੀ, 3 ਵਿੱਚੋਂ ਅਮਲੇ ਦੇ ਮੈਂਬਰ ਸੀਗੇ। ਹੁਣ ਇਹ ਹਾਦਸਾ ਸੀਗਾ ਕਿ ਇਹ ਸਾਜ਼ਿਸ਼ ਸੀਗੀ, ਇਸ ਸੰਬੰਧੀ ਗੱਲਾਂ ਬਾਤਾਂ ਚੱਲ ਰਹੀਆਂ। ਰੂਸ ਨੇ ਪਹਿਲੀ ਵਾਰੀ ਇਸ ਸੰਬੰਧੀ ਚੁੱਪ ਤੋੜਦਿਆਂ ਕਿਹਾ ਵੀ ਇਹ ਹਾਦਸਾ ਸੀਗਾ, ਉਹ ਕਹਿੰਦੇ ਸਾਡਾ ਇਹਦੇ ਵਿੱਚ ਕੋਈ ਵੀ ਲੈਣਾ ਦੇਣਾ ਨਹੀਂ ਆ। ਪਰ ਜੇਕਰ ਰਾਸ਼ਟਰਪਤੀ ਪੁਤਿਨ ਦਾ ਰਿਕਾਰਡ ਦੇਖਿਆ ਜਾਵੇ ਪਿਛਲੇ 20 ਸਾਲ ਦਾ, ਤਾਂ ਉਹ ਇਹ ਆ ਵੀ ਜਿਹਨੇ ਵੀ ਉਹਦੇ ਵੱਲ ਅੱਖ ਕੀਤੀ ਆ, ਅੱਖ ਚੱਕ ਕੇ ਦੇਖਿਆ, ਗਦਾਰੀ ਕੀਤੀ ਆ, ਪਿੱਠ ਦਿਖਾਈ ਆ, ਉਹਨੂੰ ਉਹਨਾਂ ਨੇ ਬਖਸ਼ਿਆ ਨਹੀਂ। ਚਾਹੇ ਉਹ ਨਾਲ ਲੱਗਦਾ ਕੋਈ ਪੋਲੀਟੀਕਲ ਐਨਮੀ ਸੀਗਾ, ਰਾਈਵਲ ਸੀਗਾ, ਕੋਈ ਸਿਆਸਤਦਾਨ ਸੀਗਾ, ਕੋਈ ਸਲਾਹਕਾਰ ਸੀਗਾ, ਕੋਈ ਫੌਜ ਦਾ ਮੁਖੀ ਸੀ,
कोई इंटैलीजेंस एजेंसी का सलाहकार तो मुखी से उन्हें बख्शिया कोई नहीं। इतों तक कि जो सबका जसूस रूस छड़ के चले गए सी इंग्लैंड अमरीका कितने होर थां दे उत्ते मगर जा जा के उन्होंने मारिया आ। हुण जदों कि इस भाड़े की फौज के मुखी वैगनर ग्रुप के चीफ प्रगजन ने कुछ महीने पहला शरेआम रूस के खिलाफ बगावत करती सी उदों तो ये कयासराइयां लाइया जा रही सी भी इहदा अंत हो सकता पुतन ने इहनूं बख्शना नहीं क्योंकि पिछले 20 साल का रिकॉर्ड यही दस रहा। हुण रूस जिहड़ा उह ये कह रहा भी साडा हथ कोई नहीं जहाज़ कुदरती तौर पर डिग्या पर अमरीकन खुफिया विभाग दीआं रिपोर्टां यह कह रही कि जहाज़ डिग्या नहीं डिग्या गया आ ते इस संबंधी कई महीनों तो स्कीमां जिहड़ियां जी उह बणाईआं जा रही आ। सो एक इहोजिहा मसला खड़ गया जी जिहड़ा कदी भी हल नहीं होना। जिदा ओसामा बिन लादन बारे अमरीका ने कहा सीगा जी उहदी असीं लाश नहीं देनी उहदी कोई जगह बन जाऊगी असीं समुंदर दे विच जा के भार पा के उहदी लाश सिट्टे आंदी आ। लोग कहिंदे पता नहीं असीं कहड़ा देखिआ वी जिउंदा जां मरदा जां पहलां जिउंदा सीगा कि नहीं भी होऊगा ही सीगा। उही गल इस मामले विच होणी आ भी कदी वी नहीं पता लगना भी इह मारिआ जां मरिआ जां हैगा इहदा लकोलिआ। सो इहो जिहीआं जिहड़ीआं वड्डीआं शख्सीयतां आ उहनां दे बारे कई वारी असलीयत जिहड़ी आ पता नहीं लगदी। इस नाल ही आपां गल्लबात करिए मस्ताने फिल्म की। पंजाबी फिल्म इंडस्ट्री नवें नवें तजर्बे कर रही है। एक बार तो बिल्कुल ही जिहड़ा आ डाउनफॉल आ गया सीगा उदू बाद हरभजन मान उन्होंने जी आया फिल्म के नाल मोड़ा कट्टिया राज बब्बर उन्होंने दी नसीबो फिल्म उस तो बाद चंगीआं फिल्मां बनन दी शुरुआत हुई लोग आनंद लैन लगे। उस तो बाद की होया भी उही बंदे उही कलाकार उही घसी पिटी जिहड़ी कॉमेडी उही ज़्यादा आउण लग पई लोग फिर सिनेमे तो दूर होण लग गए भी उही चार पंज कलाकार अदाकार आ उही चार पंज जिहड़ियां हीरोइनस आ उही पंज सत्त कमेडी वाले आ कदी किसी तरह के कपड़े पा के आ जाते कदी किसी तरह के उही घटिया कॉमेडी आ जिहदे उत्ते हुण हसण नूं भी जी नहीं करदा लोग अके पए सीगे। सो उहदे विच कुछ फिल्मां जरूर वधिया आईआं आ जिन्हां दे नां लए जा सकदे आ पर हुण उत्तों लीक तो हटवीं एक फिल्म जिहड़ी बनाई गई मस्ताने हॉलीवुड दे विच इहो जिहे तजर्बे कीते जांदे रहे आ ਜਿਵੇਂ ਆਪਾਂ ਜਾਣਦੇ ਹਾਂ ਕਿ ਸਪਾਰਟਨਸ ਜਿਹੜੇ ਸੀਗੇ ਸਪੇਨ ਉਹ ਯੂਰਪ ਦੇ ਜੰਗਜੂ ਉਹਨਾਂ ਦੇ ਉੱਤੇ ਮੂਵੀ 300 ਬਣਾਈ ਗਈ ਸੀ। ਰੋਮਨ ਜਿਹੜੇ ਸੀ ਉਹਨਾਂ ਦੇ ਉੱਤੇ ਫਿਲਮ ਗਲੈਡੀਏਟਰ ਬਣਾਈ ਗਈ ਸੀ ਅਤੇ ਇਸ ਦੇ ਨਾਲ ਬਹੁਤ ਹੋਰ ਇਹੋ ਜਿਹੀਆਂ ਫਿਲਮਾਂ ਬਣੀਆਂ ਜਿਹੜੀਆਂ ਕਿ ਉੱਥੋਂ ਦੇ ਇਤਿਹਾਸ ਨੂੰ ਜੀਵੰਤ ਕਰਦੀਆਂ। ਲੰਮੇ ਸਮੇਂ ਤੋਂ ਮੰਗ ਹੁੰਦੀ ਰਹੀ ਹੈ ਵੀ ਸਿੱਖਾਂ ਬਾਰੇ ਕੋਈ ਫਿਲਮ ਬਣਨੀ ਚਾਹੀਦੀ ਹੈ ਅਤੇ ਜੇ ਕੋਈ ਫਿਲਮ ਬਣਦੀ ਹੈ ਇਤਿਹਾਸਿਕ ਤੌਰ ਦੇ ਉੱਤੇ ਸਾਡੇ 'ਤੇ ਬੰਦਿਸ਼ਾਂ ਬਹੁਤ ਹੈ ਅਸੀਂ ਗੁਰੂ ਸਾਹਿਬਾਨ ਦਾ ਚਿਤਰਨ ਨਹੀਂ ਕਰ ਸਕਦੇ ਗੁਰੂ ਪਰਿਵਾਰ ਦਾ ਚਿਤਰਨ ਨਹੀਂ ਕਰ ਸਕਦੇ ਜਿਹੜਾ ਕਿ ਜਾਇਜ਼ ਮੈਂ ਸਮਝਦਾ ਹਾਂ ਕਿਉਂਕਿ ਬਹੁਤ ਸਾਰੀਆਂ ਬੇਅਦਬੀਆਂ ਇਸ ਮਾਮਲੇ ਵਿੱਚ ਹੋ ਸਕਦੀਆਂ। ਸੋ ਕੁਝ ਇਹੋ ਜਿਹਾ ਕਿਵੇਂ ਦਿਖਾਇਆ ਜਾਵੇ। ਸੋ ਉਹੀ ਹੋਲੀਵੁੱਡ ਵਾਲੀ ਜਿਹੜੀ ਆ ਗੱਲ ਲਈ ਗਈ ਵੀ ਇੱਕ ਵੱਡੇ ਇਤਿਹਾਸ ਵਿੱਚੋਂ ਇੱਕ ਛੋਟੀ ਜਿਹੀ ਘਟਨਾ ਨੂੰ ਚੱਕੋ ਇੱਕ ਵਰਤਾਰੇ ਨੂੰ ਚੱਕੋ ਉਹਦੇ ਉੱਤੇ ਪੂਰੀ ਫਿਲਮ ਬਣਾਓ ਤਾਂ ਕਿ ਲੋਕ ਉਸ ਵਰਤਾਰੇ ਨੂੰ ਦੇਖ ਸਕਣ ਜਿਵੇਂ 300 ਦੇ ਵਿੱਚ ਗਲੈਡੀਏਟਰ 'ਚ ਦੇਖਿਆ ਸੀ। ਹੋਲੀਵੁੱਡ ਦਾ ਬਜਟ ਬਹੁਤ ਵੱਡਾ ਆ ਉਹਨਾਂ ਦੀ ਡਾਇਰੈਕਸ਼ਨ ਬਹੁਤ ਕਮਾਲ ਦੀ ਆ ਪੈਸਾ ਖੁੱਲ੍ਹਾ ਆ ਟੈਕਨੀਕ ਖੁੱਲ੍ਹੀ ਆ ਉਹਦਾ ਮੁਕਾਬਲਾ ਤਾਂ ਨਹੀਂ ਕਰ ਸਕਦੀ ਪਰ ਫਿਰ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਉੱਧਰ ਨੂੰ ਇੱਕ ਕਦਮ ਜ਼ਰੂਰ ਤੁਰੇ ਆ ਇਹ। ਸੋ ਮਸਤਾਨੇ ਫਿਲਮ ਤਰਸੇਮ ਜੱਸੜ ਵੱਲੋਂ ਅਦਾਕਾਰੀ ਗੁਰਪ੍ਰੀਤ ਘੁੱਗੀ ਹੋਣਾ ਵੱਲੋਂ ਕਰਮਜੀਤ ਅਨਮੋਲ ਵੱਲੋਂ ਕੀਤੀ ਗਈ ਆ ਸਾਥੀ ਆ ਨਾਲ ਉਹਨਾਂ ਦੇ ਸ਼ਰਨ ਆਰਟ ਨੇ ਇਹ ਫਿਲਮ ਨਿਰਦੇਸ਼ਿਤ ਕੀਤੀ ਆ ਜਿਹੜੀ ਕਿ 1739 ਈਸਵੀ ਦੇ ਸੈੱਟ 'ਤੇ ਬਣਾਈ ਗਈ ਆ। ਜੇਕਰ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਇੱਕ ਵਾਰੀ ਸਮਾਂ ਇਹੋ ਜਿਹਾ ਆ ਗਿਆ ਸੀ ਕਿ ਮੁਗਲੀਆ ਹਕੂਮਤ ਨੇ ਇਹ ਸੋਚ ਲਿਆ ਸੀਗਾ ਵੀ ਸਿੱਖ ਜਿਹੜੇ ਆ ਖਤਮ ਹੋ ਗਏ ਅਸੀਂ ਨਿਬੇੜ ਦਿੱਤੇ ਆ ਹੁਣ ਸਿੱਖ ਜਿਹੜੇ ਆ ਰਹੇ ਨਹੀਂ ਹੈਗੇ। ਕਈ ਸਾਲ ਸਿੱਖ ਜੰਗਲਾਂ 'ਚ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਰੈਣ ਬਸੇਰਾ ਕਰਦੇ ਰਹੇ। ਫਿਰ ਸ਼ਹੀਦ ਭਾਈ ਤਾਰਾ ਸਿੰਘ ਵਾਹ ਨੇ ਜਿਹੜੀ ਆਪਣੀ ਹੋਂਦ ਦਿਖਾਲੀ ਉਹਨਾਂ ਦੀ ਸ਼ਹੀਦੀ ਨੇ ਇੱਕ ਵਾਰੀ ਸਿੱਖਾਂ 'ਚ ਫਿਰ ਰੂਹ ਫੂਕੀ। ਸਿੱਖ ਜਿਹੜੇ ਆ ਮਿਸਲਾਂ ਤੋਂ ਹੁੰਦੇ ਹੁੰਦੇ ਹੋਏ ਸਿੱਖ ਰਾਜ ਤੱਕ ਪਹੁੰਚੇ ਆ। ਸੋ ਮਸਤਾਨੇ ਫਿਲਮ 18ਵੀਂ ਸਦੀ ਦੇ ਉਸ ਦੌਰ ਦੀ ਆ ਜਦੋਂ ਸਿੱਖ ਜਿਹੜੇ ਆ ਜੰਗਲਾਂ ਦੇ ਵਿੱਚ ਲੁਕੇ ਹੋਏ ਸੀ। ਨਾਦਰ ਸ਼ਾਹ ਵਰਗੇ ਮੁਗਲ ਜਿਹੜੇ ਆ ਉਹ ਇਹ ਸਮਝਦੇ ਸੀਗੇ ਵੀ ਸਿੱਖ ਤਾਂ ਅਸੀਂ ਮੁਕਾ ਦਿੱਤੇ ਆ ਨਿਬੇੜ ਦਿੱਤੇ ਆ। ਸਿੱਖ ਕਿਤੇ ਨਾ ਕਿਤੇ ਆ ਕੇ ਗਰੀਲਾ ਵਾਰ ਕਰ ਜਾਂਦੇ ਸੀ ਆਪਣੀ ਹੋਂਦ ਦਾ ਪ੍ਰਗਟਾਵਾ ਕਰ ਜਾਂਦੇ ਸੀ। ਜਦੋਂ ਨਾਦਰ ਸ਼ਾਹ ਵਰਗੇ ਵਿਸ਼ਾਲ ਫੌਜਾਂ ਲੈ ਕੇ ਹਿੰਦੁਸਤਾਨ ਦੀ ਧਰਤੀ ਨੂੰ ਲੁੱਟਣ ਲਈ ਆਉਂਦੇ ਸੀ ਤਾਂ ਉਸ ਵੇਲੇ ਸਿੱਖ ਕਿਵੇਂ ਪੰਜਾਬ ਦਾ ਅਤੇ ਹਿੰਦੁਸਤਾਨ ਦਾ ਬਚਾਅ ਕਰਦੇ ਸੀ ਇਹ ਵਰਤਾਂਤ ਇਸ ਫਿਲਮ ਵਿੱਚ ਦਿਖਾਉਣ ਦਾ ਜਿਹੜਾ ਆ ਜੀ ਉਹ ਜ਼ਰੀਆ ਕੀਤਾ ਗਿਆ ਆ। ਅਤੇ ਫਿਲਮ ਮੈਂ ਨਹੀਂ ਦੇਖੀ ਹਜੇ ਪਰ ਜਿਹਨਾਂ ਲੋਕਾਂ ਨੇ ਮੇਰੇ ਸੱਜਣਾਂ ਨੇ ਦੇਖੀ ਆ ਉਹ ਕਹਿੰਦੇ ਵੀ ਕੁਝ ਕਮੀਆਂ ਪੇਸ਼ੀਆਂ ਹੁੰਦੀਆਂ ਹਰੇਕ ਫਿਲਮ ਦੇ ਵਿੱਚ ਹੀ ਪਰ ਕੋਸ਼ਿਸ਼ ਵਜੋਂ ਫਿਲਮ ਜਿਹੜੀ ਆ ਬਹੁਤ ਵਧੀਆ ਆ ਬਹੁਤ ਭਾਵਪੂਰਤ ਫਿਲਮ ਆ ਜੋਸ਼ੀਲੀ ਫਿਲਮ ਆ ਅਤੇ ਰਾਹ ਖੋਲ੍ਹਦੀ ਆ ਵੀ ਇੱਧਰ ਨੂੰ ਗਾਹਾਂ ਫਿਰ ਹੋਰ ਫਿਲਮਾਂ ਹੁਣ ਬਣਨਗੀਆਂ ਨਵੇਂ ਤਜਰਬੇ ਹੋਣਗੇ। ਇਤਿਹਾਸ ਸਾਡਾ ਬੜਾ ਕੀਮਤੀ ਆ ਬੜਾ ਮਹਿੰਗਾ ਆ ਅਤੇ ਬਹੁਤ ਹੀ ਨਾਯਾਬ ਆ ਇਹਦੇ 'ਚ ਬਹੁਤ ਕੁਝ ਇਹੋ ਜਿਹਾ ਪਿਆ ਜਿਹੜਾ ਕਿ ਮਸਤਾਨੇ ਜਿਹੀਆਂ ਫਿਲਮਾਂ ਬਣਾ ਸਕਦਾ। ਸੋ ਗੁਰਪ੍ਰੀਤ ਘੁੱਗੀ ਦੀ ਜਿਹੜੀ ਅਦਾਕਾਰੀ ਆ ਸਿਖਰ ਦੱਸੀ ਗਈ ਆ
ਇਹਦੇ ਨਾਲ ਹੀ ਤਸੀਮ ਜੱਸੜ, ਕਰਮਜੀਤ ਅਨਮੋਲ, ਸਿੰਮੀ ਚਾਹਲ ਅਦਾਕਾਰੀ ਜਿਹੜੀ ਉਹਨਾਂ ਦੀ ਵਧੀਆ ਸਹਾਰੀ ਗਈ ਆ। ਸੋ ਇਹਦੀ ਓਪਨਿੰਗ ਬੜੀ ਵਧੀਆ ਹੋਈ ਆ। ਸੋ ਜਦੋਂ ਕੋਈ ਇਹੋ ਜਿਹੀ ਫਿਲਮ ਬਣਾਉਂਦਾ ਹੈ ਨਾ ਕੋਈ ਇਤਿਹਾਸਿਕ ਪੱਖ ਤੋਂ, ਤਾਂ ਪਹਿਲਾਂ ਇਹ ਹੁੰਦਾ ਵੀ ਚੱਲ ਵੀ ਜਾਊਗੀ, ਕਿਉਂ ਲੋਕ ਜਿਹੜੇ ਆ ਉਹ ਕਮਰਸ਼ੀਅਲ ਫਿਲਮਾਂ ਦੇਖਣ ਗੱਜੇ ਹੋਏ ਆ। ਸੋ ਇਹ ਬੜੀ ਚੰਗੀ ਗੱਲ ਹੋਈ ਆ ਕਿ ਗਰਾਊਂਡ ਰਿਪੋਰਟਸ ਇਹ ਦੱਸ ਰਹੀਆਂ ਵੀ ਓਪਨਿੰਗ ਬਹੁਤ ਵਧੀਆ ਹੋਈ ਆ ਪੰਜਾਬ ਦੇ ਵਿੱਚ, ਜਿੱਥੇ ਜਿੱਥੇ ਸਿੱਖ ਭਾਰਤ ਦੇ ਹੋਰ ਸੂਬਿਆਂ 'ਚ ਵੱਸਦੇ ਆ ਉੱਥੇ, ਅਤੇ ਖਾਸ ਕਰਕੇ ਵਿਦੇਸ਼ਾਂ 'ਚ ਸਾਰੇ ਸ਼ੋਅ ਜਿਹੜੇ ਆ ਉਹ ਹਾਊਸਫੁੱਲ ਜਾ ਰਹੇ ਆ, ਲੋਕ ਜਿਹੜੇ ਆ ਚਾਹ ਕੇ ਲਾਈਨਾਂ 'ਚ ਲੱਗ ਕੇ ਟਿਕਟਾਂ ਖਰੀਦ ਰਹੇ ਆ। ਸੋ ਮਸਤਾਨੇ ਫਿਲਮ ਲੱਗਦਾ ਵੀ ਕੁਛ ਡਿਫਰੈਂਟ ਕਰੂਗੀ, ਇਹ ਫਿਲਮ ਹਿੱਟ ਹੋਊਗੀ ਇਸ ਬਾਰੇ ਹੁਣ ਪੱਕੇ ਤੌਰ ਦੇ ਉੱਤੇ ਕਿਹਾ ਜਾ ਸਕਦਾ ਹੈ। ਜਿਸ ਤਰ੍ਹਾਂ ਕਿ ਇਹਦੀ ਓਪਨਿੰਗ ਹੋਈ ਆ, ਦਰਸ਼ਕਾਂ ਦੀਆਂ ਉਮੀਦਾਂ ਅਤੇ ਆਸਾਂ 'ਤੇ ਕਿੰਨਾ ਖਰਾ ਉਤਰਦੀ ਆ ਕਿੰਨਾ ਨਹੀਂ ਉਤਰਦੀ, ਇਹ ਫਿਲਮ ਦੇਖ ਕੇ ਸਮੀਖਿਆ ਕਰਕੇ ਬਾਅਦ 'ਚ ਪਤਾ ਲੱਗਣਾ। ਪਰ ਇੱਕ ਗੱਲ ਜ਼ਰੂਰ ਆ ਵੀ ਇਹ ਪਲਾਂਘ ਪੱਟੀ ਗਈ ਆ, ਅਤੇ ਲੱਗਦਾ ਕਿ ਇਸ ਪਾਸੇ ਹੁਣ ਨਵੇਂ ਤਜਰਬੇ ਹੋਣਗੇ, ਅਤੇ ਚੰਗੇ ਤਜਰਬੇ ਹੋਏ ਤਾਂ ਸਿੱਖ ਇਤਿਹਾਸ ਜਿਹੜਾ ਆ ਉਹ ਬਿਨਾਂ ਕਿਸੇ ਵਿਵਾਦ ਦੇ ਵਿੱਚ ਪਿਆ ਪਰਦੇ ਉੱਤੇ ਜੀਵੰਤ ਕੀਤਾ ਜਾ ਸਕਦਾ, ਜਿਹਦੀ ਕਿ ਬਹੁਤ ਵੱਡੀ ਲੋੜ ਆ। ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬ ਦੀ। ਪੰਜਾਬ ਦੇ ਵਿੱਚ ਸਰਕਾਰ ਕਹਿੰਦੀ ਵੀ ਅਸੀਂ ਕੰਮ ਵਧੀਆ ਬਹੁਤ ਕਰ ਰਹੇ ਹਾਂ, ਪਰ ਕੇਂਦਰ ਸਰਕਾਰ ਵੱਲੋਂ ਸੂਬੇ ਸਿਰ ਬਿਠਾਲਿਆ ਗਵਰਨਰ ਸ਼ਾਸਕ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਉਹ ਕਹਿ ਰਹੇ ਆ ਵੀ ਨਹੀਂ ਸਰਕਾਰ ਬੜੀ ਫੇਲ ਸਿੱਧ ਹੋ ਰਹੀ ਆ, ਮੈਨੂੰ ਲੱਗਦਾ ਇੱਥੇ ਤਾਂ ਰਾਸ਼ਟਰਪਤੀ ਰਾਜ ਲਾਉਣਾ ਪੈਣਾ ਆ। ਭਗਵੰਤ ਮਾਨ ਸਰਕਾਰ ਤੋਂ ਬਨਵਾਰੀ ਲਾਲ ਪੁਰੋਹਿਤ ਖੁਸ਼ ਨਹੀਂ ਹੈਗੇ, ਉਹ ਕਹਿੰਦੇ ਜਿਹੜੀਆਂ ਚਿੱਠੀਆਂ ਪਾਉਂਦੇ ਆ ਉਹਦਾ ਉਹ ਸਹੀ ਜਵਾਬ ਨਹੀਂ ਦੇ ਰਹੇ, ਨਸ਼ਿਆਂ ਦੇ ਬਾਰੇ ਗੱਲ ਕੀਤੀ ਜਾ ਰਹੀ ਆ, ਕੀਤਾ ਕੁਛ ਨਹੀਂ ਜਾ ਰਿਹਾ। ਉਹ ਕਹਿੰਦੇ ਜਿਸ ਤਰੀਕੇ ਦੇ ਨਾਲ ਪੰਜਾਬ 'ਚ ਨਸ਼ਿਆਂ ਦੇ ਉੱਤੇ ਕੰਮ ਹੋਣਾ ਚਾਹੀਦਾ ਸੀ ਸਰਕਾਰ ਕਰ ਨਹੀਂ ਰਹੀ ਹੈਗੀ, ਅਤੇ ਇੱਥੋਂ ਤੱਕ ਗੱਲਾਂ ਆ ਗਈਆਂ ਵੀ ਜਿਹੜੀ ਸਰਕਾਰ ਠੇਕੇ 'ਚ ਲਾਉਂਦੀ ਆ ਉੱਥੇ ਸ਼ਰੇਆਮ ਡਰੱਗ ਵੇਚ ਰਹੀ ਆ, ਵੀ ਸ਼ਰਾਬ ਵੇਚੀ ਜਾ ਰਹੀ ਆ ਠੇਕਿਆਂ ਤੋਂ ਸਰਕਾਰੀਆਂ ਤੋਂ, ਨਾਲ ਦੀ ਨਾਲ ਡਰੱਗ ਜਿਹੜੀ ਆ ਉਹ ਵੀ ਵੇਚੀ ਜਾ ਰਹੀ ਆ। ਅਤੇ ਮੁੱਖ ਮੰਤਰੀ ਕਹਿੰਦੇ ਵੀ ਜਵਾਬ ਦੇ ਹੀ ਨਹੀਂ ਦੇ ਰਹੇ, ਉਹਨੂੰ ਚਿੱਠੀਆਂ ਲਿਖਦੇ ਆ ਉਹ ਕੋਈ ਜਵਾਬ ਨਹੀਂ ਦਿੰਦੇ। ਅਜਿਹੇ ਹਾਲਾਤ ਦੇ ਵਿੱਚ ਉਹ ਕਹਿੰਦੇ ਲੱਗਦਾ ਆ ਵੀ ਜੇਕਰ ਇਹਨਾਂ ਗੱਲਾਂ ਵੱਲ ਗੌਰ ਨਾ ਕੀਤਾ ਗਿਆ ਤਾਂ ਕੋਈ ਵੱਡੀ ਗੱਲ ਨਹੀਂ, ਫਿਰ ਇੱਥੇ ਰਾਸ਼ਟਰਪਤੀ ਰਾਜ ਲਾਇਆ ਜਾ ਸਕਦਾ ਆ, ਕਿਉਂਕਿ ਪੰਜਾਬ ਦੀ ਸਰਕਾਰ ਸਹੀ ਤਰੀਕੇ ਨਾਲ ਨਹੀਂ ਚੱਲ ਰਹੀ। ਪਹਿਲਾਂ ਵੀ ਕਈ ਵਾਰੀ ਇਹ ਵਿਧਾਨਕ ਸੰਕਟ ਕੇਂਦਰ ਸਰਕਾਰ ਅਤੇ ਰਾਜ ਸਰਕਾਰ ਦੇ ਦਰਮਿਆਨ ਆ ਚੁੱਕਾ ਆ, ਪਰ ਫਿਰ ਜਿਹੜੀ ਗੱਲ ਹੈ ਵੀ ਨੂਰਾ ਕੁਸ਼ਤੀ ਵਾਲੀ ਖੇਡ ਆ, ਲੈ ਦੇ ਕੇ ਤਾਂ ਹੈਗੀਆਂ ਦੋਨੇ ਏ ਅਤੇ ਬੀ ਟੀਮਾਂ ਹੀ ਆ, ਸੋ ਇੱਕ ਦੂਜੇ ਦੇ ਨਾਲ ਪਾਸ ਦੇ ਕੇ ਖੇਡ ਲੈਂਦੀਆਂ ਆ, ਲੋਕਾਂ ਦਾ ਧਿਆਨ ਵੰਡ ਲੈਂਦੀਆਂ ਆ। ਕਰਨਾ ਹੋਵੇ ਤਾਂ ਕੇਂਦਰ ਸਰਕਾਰ ਆਪਣੇ ਤੌਰ ਦੇ ਉੱਤੇ ਬਹੁਤ ਕੁਛ ਕਰ ਸਕਦੀ ਹੁੰਦੀ ਆ, ਨਹੀਂ ਕੀਤਾ ਜਾ ਰਿਹਾ, ਬਹੁਤ ਸਾਰੀਆਂ ਰਿਪੋਰਟਾਂ ਪਹਿਲਾਂ ਨੱਪੀਆਂ ਬੈਠੀਆਂ ਆ। ਸੋ ਇਸ ਮਾਮਲੇ ਵਿੱਚ ਇੱਕ ਵਾਰੀ ਫਿਰ ਧਮਕੀ ਦੇ ਕੇ ਲੋਕਾਂ ਦੇ ਅੱਖੀਂ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ ਵੀ ਕੇਂਦਰ ਨੂੰ ਪੰਜਾਬ ਦਾ ਫਿਕਰ ਬਹੁਤ ਆ, ਭਗਵੰਤ ਮਾਨ ਹੁਣੀ ਕੁਛ ਕਰ ਨਹੀਂ ਰਹੇ। ਗੱਲ ਕੀ ਆ, ਹੈ ਚੱਕ ਏ ਅਤੇ ਬੀ ਟੀਮਾਂ, ਪਰ ਕਿਤੇ ਨਾ ਕਿਤੇ ਰਾਜ ਵਾਸਤੇ ਕਸ਼ਮਕਸ਼ ਚੱਲ ਰਹੀ ਆ। ਸੋ ਇਹ ਹੈ ਜੀ ਅੱਜ ਦਾ ਅਖੀਰਲਾ ਪ੍ਰੋਗਰਾਮ, ਸੋਮਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ, ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।